ਵਾਧੂ ਦੀਆਂ ਚੀਜ਼ਾਂ ਪਾਉਣੇ ਆ ਉੱਥੇ ਹੀ ਕੋਈ ਕੰਮ ਦੀ ਚੀਜ਼ ਪਾਈ ਜਾ ਸਕੇ। ਤੇ ਤੁਹਾਡਾ 23 ਕਿਲੋ ਵਾਲੇ ਬੈਗ ਤੇ 7 ਕਿਲੋ ਵਾਲਾ ਬੈਗ ਕਿਵੇਂ ਪ੍ਰੋਪਰ ਤੁਸੀਂ ਮੈਨੇਜ ਕਰਨਾ, ਤੁਹਾਨੂੰ ਆਪਾਂ ਉਹ ਗੱਲਬਾਤ ਕਰਾਂਗੇ। ਉਹ ਚ ਨਾ ਘਟਣਾ ਕੋਈ ਤਿੱਖੀ ਚੀਜ਼ ਆ ਜਿਵੇਂ ਈਜ਼ੀ ਕੱਪੜੇ ਧੋਣ ਵਾਲੀ, ਕੋਈ ਪਰਫਿਊਮ ਆ, ਕੋਈ ਲਿਕਵਿਡ ਚੀਜ਼ ਡਾਕਟਰ ਤੋਂ ਲਿਖਿਆ ਕੇ ਪ੍ਰੋਪਰ। ਪਿੰਡੂ ਕੈਨੇਡੀਅਨ ਚੈਨਲ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ। ਮੈਂ ਤੁਹਾਡਾ ਆਪਣਾ ਮਿੰਟੂ ਸਮਾਗ। ਅੱਜ ਆਪਾਂ ਗੱਲ ਕਰਾਂਗੇ ਵੀ ਇੰਡੀਆ ਤੋਂ ਜਦੋਂ ਸਟੂਡੈਂਟ ਆਉਂਦਾ ਨਾ ਕਿਹੜਾ ਸਮਾਨ ਲੈ ਕੇ ਆਵੇ, ਕਿਉਂਕਿ ਅਸੀਂ ਵੀ ਐਕਸਟਰਾ ਚੱਕ ਲਏ ਸੀ ਤੇ ਜਿਹਦੀ ਕੀ ਲੋੜ ਨਹੀਂ ਹੁੰਦੀ। ਤੇ ਬਹੁਤੇ ਮੇਰੇ ਵੀਰਾਂ ਦੇ ਭੈਣਾਂ ਦੇ ਮੈਸੇਜ ਆਉਂਦੇ ਆ, ਵੀਰੇ ਅਸੀਂ ਦਸਤਾਰ ਬੰਨ੍ਹਦੇ ਹਨਾ, ਸਾਨੂੰ ਕਿੱਦਾਂ ਦੇ ਕੱਪੜੇ ਕੀ ਚੀਜ਼ਾਂ ਲੈ ਕੇ ਆਈਏ, ਕਿਹੜੀ ਚੀਜ਼ ਅਵੋਇਡ ਕਰੀਏ। ਕਈ 에ਅਰਪੋਰਟ ਤੇ ਕੱਢ ਦਿੰਦੇ ਨਾ। ਤੇ ਜਿੱਥੇ ਤੁਸੀਂ ਜਿਹੜੀਆਂ ਵਾਧੂ ਦੀਆਂ ਚੀਜ਼ਾਂ ਪਾਉਣੇ ਆ ਉੱਥੇ ਹੀ ਕੋਈ ਕੰਮ ਦੀ ਚੀਜ਼ ਪਾਈ ਜਾ ਸਕੇ। ਤੇ ਤੁਹਾਡਾ 23 ਕਿਲੋ ਵਾਲੇ ਬੈਗ ਤੇ 7 ਕਿਲੋ ਵਾਲਾ ਬੈਗ ਕਿਵੇਂ ਪ੍ਰੋਪਰ ਤੁਸੀਂ ਮੈਨੇਜ ਕਰਨਾ, ਤੁਹਾਨੂੰ ਆਪਾਂ ਉਹ ਗੱਲਬਾਤ ਕਰਾਂਗੇ। ਸੋ ਟੌਪਿਕ ਤੇ ਆਈਏ ਜੀ। ਸਭ ਤੋਂ ਪਹਿਲਾਂ ਆਪਾਂ ਬੈਗਾਂ ਦੀ ਚੋਣ ਕਰਨੀ ਆ। ਵੈਸੇ ਤਾਂ 3 ਬੈਗ ਵੀ ਅਲਾਉਡ ਹੁੰਦੇ ਨੇ, ਪਰ ਉਹਨਾਂ ਦੇ ਮੇਨ ਹੁੰਦੇ ਨੇ ਜਿਹੜੇ ਆਪਾਂ ਅੱਜ ਕੱਲ੍ਹ ਜਿਵੇਂ ਮੇਨ ਟਿਕਟ ਤੇ 23 ਕਿਲੋ ਦੇ 2 ਬੈਗ, 7 ਕਿਲੋ ਦਾ 1 ਬੈਗ ਤੇ ਇੱਕ ਹੁੰਦੀ ਆ ਮੋਢਿਆਂ 'ਚ ਕਿੱਟ ਆਪਣੇ ਹਨਾ। 23 ਕਿਲੋ ਵਾਲੇ ਬੈਗ ਤੁਹਾਡੇ 에ਅਰਪੋਰਟ ਤੇ ਤੁਹਾਨੂੰ ਜਮ੍ਹਾਂ ਹੋ ਜਾਂਦੇ ਆ, ਜਿਹੜੇ ਤੁਹਾਨੂੰ ਕੈਨੇਡਾ ਆ ਕੇ ਮਿਲਦੇ ਹਨ। ਜਿਹੜਾ 7 ਕਿਲੋ ਵਾਲਾ ਬੈਗ ਹੁੰਦਾ ਤੇ ਜਿਹੜਾ 7 ਕਿਲੋ ਵਾਲਾ ਬੈਗ ਹੁੰਦਾ ਉਹ ਤੁਹਾਡੇ ਨਾਲ ਜਹਾਜ਼ ਦੇ ਵਿੱਚ ਰਹਿੰਦਾ ਹਨ। ਤੇ ਜਿਹੜੀ ਕਿੱਟ ਹੁੰਦੀ ਆ ਉਹ ਵੀ ਤੁਹਾਡੇ ਕੋਲੇ ਰਹਿੰਦੀ ਆ। ਸਭ ਤੋਂ ਪਹਿਲਾਂ ਆਪਾਂ ਕਿੱਟ ਤੋਂ ਸਟਾਰਟ ਕਰਾਂਗੇ। ਜਿਹੜੀ ਕਿੱਟ ਮੋਢਿਆਂ 'ਚ ਪਾਉਨੇ ਆ ਆਪਾਂ ਹਨਾ, ਉਹਦੀ ਵਧੀਆ ਜਿਹਾ ਲੈ ਆਇਓ ਇੱਕ, ਜਿਹਦੇ 'ਚ ਪਾਣੀ ਪੂਣੀ ਪਾਉਣ ਵਾਲਾ ਹੋਵੇ ਨਾ। ਸੋ ਜਦੋਂ ਆਪਾਂ ਕਿੱਟ 'ਚ ਸਮਾਨ, ਸਭ ਤੋਂ ਪਹਿਲਾਂ ਆਪਾਂ ਡਾਕੂਮੈਂਟ ਤੋਂ ਸਟਾਰਟ ਕਰਾਂਗੇ ਨਾ। ਡਾਕੂਮੈਂਟ ਹੋਣ, ਤੁਹਾਡੀ ਫਾਈਲ ਬਣਾਈ ਹੋਵੇ ਜਿਹਦੇ ਤੁਹਾਡੇ ਓਰੀਜਨਲ ਡਾਕੂਮੈਂਟ ਸਾਰੇ ਹੋਣ, ਜਿਹੜੇ ਤੁਹਾਨੂੰ PR ਵੇਲੇ ਲੋੜ ਪੈਂਦੀ ਆ ਓਰੀਜਨਲ ਦੀ ਸਾਰੇ। ਤੇ ਆਪਣਾ ਡਰਾਈਵਿੰਗ ਲਾਇਸੈਂਸ ਵੀ ਲੈ ਆਇਓ ਨਾਲ, ਅਬਸਟਰੈਕਟ ਲਿਖਿਆ ਕੇ ਹਨਾ, ਤਾਂ ਕਿ ਤੁਹਾਨੂੰ ਕੱਲ ਨੂੰ ਮਾਂ ਪਿਓ ਤੋਂ ਨਾ ਦੁਬਾਰਾ ਮੰਗਾਓ। ਤੁਹਾਡੇ ਬਾਕੀ ਟਿਕਟ ਵਗੈਰਾ, ਤੁਹਾਡਾ ਬੋਰਡਿੰਗ, ਸਾਰਾ ਕੁਝ ਤੁਹਾਡਾ ਉਹਦੇ ਉੱਤੇ ਮੇਨ ਹੋਵੇ ਤਾਂ ਕਿ ਤੁਹਾਨੂੰ ਮੁਸ਼ਕਲ ਨਾ ਆਵੇ। ਉਹ ਤੁਸੀਂ ਕਿੱਟ 'ਚ ਪਾਉਣਾ। ਕਿੱਟ ਦੇ ਵਿੱਚ ਤੁਸੀਂ ਲੈਪਟਾਪ ਪਾਉਣਾ। ਇੱਥੇ ਲੈਪਟਾਪ ਦੀ ਗੱਲ ਕਰਦੇ ਆ ਵੀ ਲੈਪਟਾਪ ਕੋਈ ਨਵਾਂ ਲਿਆਉਣ ਦੀ ਲੋੜ ਨਹੀਂ ਹੈਗੀ, ਕੋਈ ਪੁਰਾਣਾ ਲਿਆਇਓ। ਬਾਹਰ ਰੱਦੀ ਮਾਲ ਵੀ ਨਾ ਲਿਆਇਓ, ਵੀ ਇੰਨਾ ਕੁ ਹੋਵੇ ਕਿ ਤੁਹਾਡਾ ਡੰਗ ਲਾਹੇ ਵਧੀਆ, ਕਿਉਂਕਿ ਅਸਾਈਨਮੈਂਟ ਬਣਾਉਣੇ ਤੁਸੀਂ ਕਿਹੜਾ ਇੱਥੇ ਵੱਡੇ ਪ੍ਰੋਜੈਕਟ ਧਰਨੇ ਹਨਾ। ਸੋ ਮੇਰੇ ਕੋਲੇ ਮੈਂ 10,000 ਦਾ ਲਿਆ ਸੀ ਇੰਡੀਆ ਦੇ। 10,000 ਦਾ ਹਜੇ ਤੱਕ ਚੱਲੀ ਜਾਂਦਾ, 4 ਸਾਲ ਹੋ ਗਏ ਨਾ। ਸੋ ਇਹਦਾ ਬੜੀ ਡੰਗ ਕਰੋ ਨਵੇਂ ਲਿਆਉਣ ਦੀ। ਫੋਨ ਜਿਹੜਾ ਹੈਗਾ ਉਹੀ ਲਿਆਇਓ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਉੱਥੋਂ ਆਈਫੋਨ ਹੀ ਲੈ ਕੇ ਆਉਣਾ ਨਾ। ਜਿਹੜਾ ਫੋਨ ਹੈਗਾ ਉੱਥੇ ਸਿਮ ਚੱਲ ਪੈਂਦਾ ਹਨਾ। ਉਹਦੇ ਵਿੱਚ ਤੁਸੀਂ ਇਹ ਕੁਝ ਪਾਉਣਾ, ਡਾਕੂਮੈਂਟ ਤੇ ਆਪਦਾ ਮੇਨ ਚੀਜ਼ ਹਨਾ। ਚਲੋ ਜੀ, ਕਿੱਟ ਨੂੰ ਬੰਦ ਕਰੋ, ਸਾਈਡ ਤੇ ਰੱਖੋ ਹਨਾ। ਉਹ ਕਿੱਟ ਤੁਹਾਡੀ ਪੂਰੀ ਹੋ ਗਈ, ਕਿਉਂਕਿ ਕਈ ਉੱਤੇ ਜੀਨਾ ਠੋਕ ਲੈਂਦੇ ਆ। ਨਹੀਂ, ਸਮਾਨ ਇਦਾਂ ਪਾਓ ਵੀ ਕੱਲ ਨੂੰ ਤੁਹਾਨੂੰ ਕੋਈ ਅਫਸਰ ਜਾਂ ਉੱਥੇ ਕੋਈ ਚੀਜ਼ ਮੌਕੇ ਤੁਹਾਨੂੰ ਕੱਢ ਸਕੋ ਹਨਾ। ਉਹ ਤੋਂ ਬਾਅਦ ਆਪਾਂ 7 ਕਿਲੋ ਵਾਲੇ ਬੈਗ ਤੇ ਆਉਣਾ ਜੀ। 7 ਕਿਲੋ ਵਾਲੇ ਬੈਗ ਦੇ ਵਿੱਚ ਤੁਸੀਂ ਜਿਵੇਂ ਲੋਅਰ ਟੀ-ਸ਼ਰਟ, ਘਰੋਂ ਤੁਸੀਂ ਜੀਨ ਪੈਂਟ ਪਾਇਓ, ਪਰ ਜਹਾਜ਼ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਆ। ਜੀਨ ਪਾ ਕੇ ਬੈਠਣਾ 10-12 ਘੰਟੇ 18 ਘੰਟੇ ਬਹੁਤ ਔਖਾ ਹੁੰਦਾ। ਪਰਨਾ ਨਾਲ ਲਿਆਇਓ ਇੱਕ। ਉਹ ਬੈਗ 7 ਕਿਲੋ ਵਾਲੇ 'ਚ ਲੋਅਰ ਟੀ-ਸ਼ਰਟ ਹਨਾ, ਤੇ ਉਹਦੇ ਵਿੱਚ ਹੀ, ਕਿਉਂਕਿ ਜੋ ਜਹਾਜ਼ ਤੁਸੀਂ ਚੇਂਜ ਵੀ ਕਰ ਸਕਦੇ ਹੋ, ਉਹਦੇ 'ਚ ਤੁਸੀਂ ਲੋਈ ਪਾ ਸਕਦੇ ਹੋ, ਆਪਣੀ ਛੋਟੀ ਜਿਹੀ ਕੰਬਲੀ ਪਾ ਸਕਦੇ ਹੋ। ਵੈਸੇ ਜਹਾਜ਼ 'ਚ ਮਿਲ ਜਾਂਦੀ ਆ, ਪਰ ਮੰਮੀਆਂ ਬਹੁਤ ਟੈਨਸ਼ਨ ਲੈਂਦੀਆਂ ਜਵਾਕਾਂ ਦੀਆਂ। ਤੁਸੀਂ ਪਾ ਹੀ ਦਿਓ ਭਾਈ ਨਾਲ ਹਨਾ। ਉਹ ਸਮਾਨ ਪਾ ਦਿਓ, ਲੋਡ ਹੋਈ ਜਾਂਦਾ। ਉਹ ਸਮਾਨ ਪਾ ਦਿਓ। ਉਹ ਸਮਾਨ ਤੁਸੀਂ ਜਹਾਜ਼ ਦੇ ਵਿੱਚ ਤੁਹਾਨੂੰ ਕੱਢਣ ਦੀ ਜ਼ਰੂਰਤ ਪੈਂਦੀ ਹੁੰਦੀ ਆ। ਤੁਸੀਂ ਭੁਜੀਆ ਭਾਜੀਆ ਖਾਣ ਦੇ ਸ਼ੌਕੀਨ, ਉਹ ਵੀ ਪਾ ਲਿਓ। ਮੂੰਹ ਮਾਰਦਾ ਰਹਿੰਦਾ ਬੰਦਾ। ਪਾਣੀ ਦੀ ਬੋਤਲ ਹੋ ਗਈ ਨਾ, ਵੈਸੇ ਮਿਲਦਾ ਜਹਾਜ਼ ਦੇ ਵਿੱਚ, ਪਰ ਫਿਰ ਵੀ ਤੁਸੀਂ ਕਈ ਵਾਰ ਸੂਟ ਨਹੀਂ ਕਰਦਾ ਜਹਾਜ਼ ਵਾਲਾ ਪਾਣੀ ਨਾ, ਤੁਸੀਂ ਉਹ ਪਾ ਲਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਹਨਾ। ਬਰਸ਼ ਵਗੈਰਾ ਪਾਉਣਾ, ਤੁਸੀਂ ਬਰਸ਼ ਪਾ ਸਕਦੇ ਹੋ, ਜਹਾਜ਼ 'ਚ ਵੀ ਮਿਲਦਾ ਹੁੰਦਾ। ਠੀਕ ਆ। ਇਹ ਬੈਗ ਨੂੰ ਸਾਈਡ ਤੇ ਰੱਖ ਦਿਓ। ਇਹ ਤੁੰਨਣਾ ਨਹੀਂ ਹੈਗਾ, ਇੰਨਾ ਯਾਰ ਤੁੰਨ ਦੋ ਵੀ ਕਿਤੇ ਕੱਲ ਨੂੰ ਸਮਾਨ ਹੀ ਨਾ ਨਿਕਲੇ ਦੇ ਜੋ ਮੇਰੇ ਨਾਲ ਹੁੰਦੀ ਸੀ ਨਾ। ਇਹ ਸਾਈਡ ਤੇ ਰੱਖਤਾ ਜੀ ਬੈਗ ਆਪਾਂ ਨਾ 7 ਕਿਲੋ ਵਾਲਾ। ਹੁਣ ਆਪਾਂ 23 ਕਿਲੋ ਵਾਲੇ ਬੈਗ ਤੇ ਆਉਨੇ ਆ। 23 ਕਿਲੋ ਵਾਲੇ ਬੈਗ ਵਿੱਚ ਸਭ ਤੋਂ ਪਹਿਲਾਂ ਆਪਾਂ ਰਜਾਈ, ਕੰਬਲ ਜਾਂ ਤੁਹਾਡੀ ਚਾਦਰ ਤੇ ਜਾਂ ਸਰਾਣਾ ਕੈਨੇਡਾ ਵਿੱਚ ਮਿਲਦਾ, ਪਰ ਮੈਂ ਨਹੀਂ ਚਾਹੁੰਦਾ ਵੀ ਸਟੂਡੈਂਟ ਨਵਾਂ ਆਵੇ ਇੱਥੇ ਆ ਕੇ ਚਾਦਰਾਂ ਦੀ ਪੈਸੇ ਲਾਈ ਜਾਵੇ ਨਾ। ਤੁਸੀਂ ਰਜਾਈ ਪਾਉਣੀ ਆ। ਰਜਾਈ ਨੂੰ ਵੈਕਿਊਮ ਕਰਾਉਣਾ, ਕਿਤੋਂ ਵੀ ਵੈਕਿਊਮ ਹੋ ਜਾਂਦੀ ਆ। ਮੈਨੂੰ ਤਾਂ ਪਤਾ ਨਹੀਂ ਸੀ ਵੈਕਿਊਮ ਕੀ ਹੁੰਦਾ, ਫੇਰ ਪਤਾ ਲੱਗਿਆ ਜਦੋਂ ਕਰਾਈ। ਵੈਕਿਊਮ ਮਤਲਬ ਉਹ ਇਕੱਠੀ ਜੀ ਹੋ ਜਾਂਦੀ, ਜਮੀ ਨਿੱਕੀ ਜੀ ਬਣ ਜਾਂਦੀ ਆ। ਵੈਕਿਊਮ ਕਰਾ ਕੇ ਬੈਗ 'ਚ ਪਾਓ, ਜਗ੍ਹਾ ਘੱਟ ਰੋਕੂਗੀ। ਚਾਦਰ ਪਾਓ ਆਪਦੀ। ਚਾਦਰਾਂ 2 ਲਿਆਇਓ ਵੱਡੀਆਂ, ਛੋਟੀ ਇੱਕ ਸਿੰਗਲ ਬੈੱਡ ਦੀ ਹਨਾ ਲਿਆਇਓ, ਮਤਲਬ ਕਿ ਦੋਨੇ ਲਿਆਇਓ, ਮੋਟੀ ਤੇ ਪਤਲੀ ਹਨਾ, ਦੋਨੇ ਲਿਆਇਓ। ਤੇ ਇੱਥੇ ਥੋੜ੍ਹੀਆਂ ਮਹਿੰਗੀਆਂ ਮਿਲਦੀਆਂ, ਮਤਲਬ ਕਿ ਇੱਥੇ ਪੈਸੇ ਖਰਾਬ ਹੁੰਦੇ। $20 ਵੀ ਹੁਣ ਤਾਂ ਐਕਸਟਰਾ ਲਾਉਣੇ ਔਖੇ ਹੋ ਜਾਂਦੇ ਨੇ। ਤੇ ਫਿਰ ਆਪਾਂ ਗੱਲ ਕਰਦੇ ਹਾਂ ਕੱਪੜਿਆਂ ਦੀਆਂ। ਜ਼ਿਆਦਾਤਰ ਇੱਥੇ ਆਪਾਂ ਸਾਰੇ ਕੰਮ ਕਰਦੇ ਨਾ, ਲੋਅਰਾਂ ਜ਼ਿਆਦਾ ਪੈਂਦੀਆਂ ਨੇ। ਲੋਅਰਾਂ ਟੀ-ਸ਼ਰਟਾਂ ਤੇ ਲੋਅਰਾਂ ਜਿੱਦਾਂ ਇਦਾਂ ਨਾ ਲੈ ਕੇ ਆਓ ਜਿਵੇਂ
ਜਿਹਦੇ 'ਚ ਕਰੰਟ ਵਾਲਾ ਆਵੇ, ਜਿਵੇਂ ਕੱਪੜਾ ਡਿਫਰੈਂਟ ਨਾ ਹੋਵੇ ਨਾ, ਕਾਟਨ ਦਾ ਕੱਪੜਾ ਹੋਵੇ ਵਧੀਆ, ਜਾਂ ਦੂਜੇ ਕੱਪੜੇ ਹੋਵੇ ਨਾਲ। ਤੁਸੀਂ ਬੇਸ਼ੱਕ ਕੁੜੀਆਂ ਹੋਣ ਬੇਸ਼ੱਕ ਮੁੰਡੇ, ਗੱਲ ਸੇਮ ਹੀ ਆ ਨਾ। ਲੋਅਰਾਂ ਟੀ-ਸ਼ਰਟਾਂ ਟਰਾਈ ਕਰਿਓ ਵੀ ਤੁਸੀਂ ਪੂਰੀ ਬਾਂਹ ਦੀ ਲੈ ਕੇ ਆਇਓ, ਕਿਉਂਕਿ ਇੱਥੇ ਧੁੱਪ ਬੜੀ ਖਤਰਨਾਕ ਪੈਂਦੀ ਹੈ, ਬਾਹਾਂ ਕਾਲੀਆਂ ਹੋ ਜਾਂਦੀਆਂ ਨੇ। ਤੇ ਇੰਨੀਆਂ ਵੀ ਨਾ ਲੈ ਆਇਓ ਵੀ ਕੱਲ ਨੂੰ ਤੁਹਾਨੂੰ ਇੱਥੇ ਚੋਇਸ ਤੁਹਾਡੀ ਚੇਂਜ ਹੋ ਜਾਂਦੀ ਹੈ ਕੈਨੇਡਾ ਆ ਕੇ। ਤੇ ਤੁਸੀਂ ਟੀ-ਸ਼ਰਟਾਂ ਤੇ ਲੋਅਰਾਂ 4-4 ਜਾਂ 5-5। ਇੱਕ ਗੱਲ ਹੋਰ ਕਰਾਂ, ਲੋਅਰਾਂ ਭਾਈ ਇੰਡੀਆ 'ਚ ਬਹੁਤ ਵਧੀਆ ਮਿਲਦੀਆਂ ਨੇ ਕੈਨੇਡਾ ਨਾਲੋਂ ਨਾ, ਸੋ ਟਰਾਈ ਕਰਿਓ, ਵੱਧ ਹੀ ਲੈ ਆਇਓ। ਤੇ ਉਹ ਤੋਂ ਬਾਅਦ ਤੁਸੀਂ ਆਪਾਂ ਅੱਗੇ ਮੂਵ ਕਰਦੇ ਹਾਂ ਪੈਂਟਾਂ ਤੇ। ਪੈਂਟਾਂ 4 ਬਹੁਤ ਨੇ ਜੀਨ ਦੀਆਂ, ਮੁੱਕਦੀਆਂ ਨਹੀਂ ਹੈਗੀਆਂ। ਤੇ ਸ਼ਰਟਾਂ 5 ਕੇ ਲੈ ਆਇਓ ਹੁਣ ਆਪਦੀਆਂ, ਕੁੜੀਆਂ ਵੀ ਆਪਦੀਆਂ ਜਿਹੜੀ ਨਾ ਤੁਸੀਂ ਪਾਉਨੇ ਹੋ ਉਹ ਸ਼ਰਟਾਂ ਤੇ ਜੀਨ ਦੀਆਂ ਪੈਂਟਾਂ 4-4 ਬਹੁਤ ਨੇ। ਆਪਾਂ ਕੋਈ ਇੱਥੇ ਬਾਹਲੇ ਫੰਕਸ਼ਨਾਂ ਦੇ ਨੇ ਕੰਮ ਹੁੰਦਾ, ਆਪਾਂ ਕਾਲਜ ਜਾਂਦੇ ਹਾਂ ਨਾ, ਪਹਿਲੇ 4-5 ਨਾਲ ਸਰ ਜਾਂਦਾ। ਬਾਅਦ ਸਾਡੀ ਨਾ ਜਦੋਂ ਆਪਾਂ ਇੱਥੋਂ ਦਾ ਮਾਹੌਲ ਦੇਖਦੇ ਆਪਣੀ ਚੋਇਸ ਚੇਂਜ ਹੋ ਜਾਂਦੀ ਹੈ ਹਨਾ। ਸੋ ਇਹ ਨਾ ਹੋਵੇ ਵੀ ਉੱਥੇ ਤੁਸੀਂ ਇੰਨੇ ਪੈਸੇ ਲਾਇਓ ਤੇ ਇੱਥੇ ਆ ਕੇ ਤੁਹਾਨੂੰ ਮੁਸ਼ਕਲ ਆਵੇ। ਠੀਕ ਆ ਜੀ, ਫਿਰ ਆਪਾਂ ਬੂਟਾਂ ਦੀ ਗੱਲ ਕਰਦੇ ਹਾਂ। ਬੂਟ ਕਈ ਮੈਂ ਸੋਚਦਾ ਹੁੰਦਾ ਸੀ ਵੀ ਮੈਂ ਉਹ ਬੂਟ ਵੀ ਲੈ ਕੇ ਜਾਣਾ ਜਿਹਦੇ 'ਚ ਪਾਣੀ ਨਾ ਵੜੇ। ਇੰਡੀਆ ਤੋਂ ਉਨੀ ਵਧੀਆ ਚੀਜ਼ ਨਹੀਂ ਮਿਲਦੀ, ਤੇ ਉਹਦੇ 'ਚ ਜਿਹੜੇ ਉਹ ਬੂਟ ਹੁੰਦੇ ਨੇ ਸਨੋ ਵਾਲੇ, ਉਹ ਹੈਵੀ ਬਹੁਤ ਹੁੰਦੇ ਨੇ। ਸੋ ਇੱਥੋਂ ਆ ਕੇ ਲੈ ਲਿਓ ਹਨਾ। ਰੈਗੂਲਰ ਜੋੜੀਆਂ ਲੈ ਲਿਓ 2-3 ਜਿਹੜੇ ਪਾਉਣੇ ਆ ਆਪਾਂ। ਇੱਕ ਤਾਂ ਫਾਰਮਲ ਲੈ ਲਿਓ, ਤੇ ਨਾਲ ਤੁਸੀਂ ਜਰਾਬਾਂ 10 ਜੋੜੀਆਂ ਲੈ ਲਿਓ, ਬੇਸ਼ੱਕ 8 ਜੋੜੀਆਂ, ਇਹ ਤੁਹਾਡੀ ਮਰਜ਼ੀ ਹੈ ਜਿੰਨੀਆਂ ਵੀ ਲੈਣੀਆਂ ਤੁਸੀਂ ਨਾ। ਤੇ ਚੱਪਲਾਂ ਦਾ ਇੱਕ ਜੋੜਾ ਵਾਧੂ ਆ, ਮੁੱਕਦੇ ਨਹੀਂ। ਮੇਰੇ ਕੋਲੇ 4 ਸਾਲ ਪੁਰਾਣੇ ਚੱਪਲਾਂ ਜਿਹੜੇ ਨਾਲ ਲੈ ਕੇ ਸੀ ਹਜੇ ਤੱਕ ਵੀ ਨੇ। ਠੀਕ ਆ, ਉਹ ਕਿਉਂਕਿ ਘਸਦੀਆਂ ਬਹੁਤ ਨੇ, ਘੱਟ ਨੇ ਹੁੰਦੀਆਂ ਨੇ, ਤੇ ਉਹ ਤੁਸੀਂ ਲੈ ਆਇਓ ਹੁਣ। ਫਿਰ ਆਪਾਂ ਗੱਲ ਕਰਾਂਗੇ ਜਿਹੜੀ ਚੀਜ਼ ਮੈਂ ਉਹੀ ਲਿਆ, ਜਿਵੇਂ ਰੁਮਾਲਾਂ ਦੀ ਇੱਥੇ ਲੋੜ ਹੀ ਨਹੀਂ ਪੈਂਦੀ। ਹਰ ਵਾਸ਼ਰੂਮ ਦੇ ਵਿੱਚ ਸੁਕਾਉਣ ਵਾਲਾ ਹੱਥ ਤੇ ਪੂੰਝਣ ਵਾਲਾ ਹੱਥ, ਜਿਵੇਂ ਆਪਾਂ ਲੱਗੇ ਹੁੰਦਾ ਕੱਪੜਾ ਜਾਂ ਹੱਥ ਪੂੰਝ ਲੈਣੇ ਨਾ। ਸੋ ਰੁਮਾਲਾਂ ਦੀ ਤਾਂ ਜਮੀ ਨਹੀਂ ਲੋੜ ਪੈਂਦੀ। ਇੱਕ ਅੱਧੀ ਮਰਜ਼ੀ ਤੁਹਾਡੀ ਬਣਾਉਣਾ, ਬਹੁਤ ਘੱਟ ਪੈਂਦੀਆਂ ਨੇ, ਜਮੀ ਨਹੀਂ ਪਾਉਂਦੇ ਇੱਥੇ ਆ ਕੇ, ਕਿਉਂਕਿ ਇਦਾਂ ਦਾ ਮੌਸਮੀ ਪਸੀਨਾ ਜਾਂ ਫਿਰ ਉਹ ਡਿਫਰੈਂਟ ਕੰਮ ਖਰਾਬ ਹੋ ਜਾਂਦਾ। ਉਹ ਨਾ ਹੀ ਲੈ ਕੇ ਆਇਓ। ਜਿਹੜੀ ਤੁਸੀਂ ਮਿਕਸੀ ਵੀ ਨਹੀਂ ਲੈ ਕੇ ਆਉਣੀ, ਕਿਉਂਕਿ ਜਗ੍ਹਾ ਰੋਕਦੀ ਹੈ ਇੱਥੇ। 10-12 ਡਾਲਰ ਦੀ ਮਿਲ ਜਾਂਦੀ ਆ। ਠੀਕ ਆ, ਫਿਰ ਆਪਾਂ ਗੱਲ ਕਰਾਂ ਜਿਵੇਂ ਜਿਹੜਾ 7 ਕਿਲੋ ਵਾਲਾ ਬੈਗ ਹੁੰਦਾ, ਉਹ 'ਚ ਦੇਖਿਓ ਉਹ 'ਚ ਨਾ ਘਟਣਾ ਕੋਈ ਤਿੱਖੀ ਚੀਜ਼ ਆ, ਜਿਵੇਂ ਈਜ਼ੀ ਕੱਪੜੇ ਧੋਣ ਵਾਲੀ ਕੋਈ ਪਰਫਿਊਮ ਆ, ਕੋਈ ਲਿਕੁਇਡ ਚੀਜ਼ 7 ਕਿਲੋ ਵਾਲੇ ਬੈਗ 'ਚ ਨਾ ਪਾਇਓ। ਸੈਂਟ ਪਾਉਣੇ ਦੂਜੇ ਪਾਸੇ ਪਾ ਲਿਓ, ਉਹ ਤੇ ਵੀ ਆਉਂਦੇ ਹਨ। ਚਲੋ ਜੀ, ਪੱਗਾਂ ਵਾਲੇ ਵੀਰ 5 ਪੱਗਾਂ ਲਿਆਓ, ਜਗ੍ਹਾ ਬਹੁਤ ਰੋਕਦੇ ਆ। ਪੱਗਾਂ ਪਰਨੇ ਇੱਥੇ ਮਿਲਦੇ ਨੇ, ਪਰ ਮੈਂ ਨਹੀਂ ਚਾਹੁੰਦਾ ਵੀ ਪਹਿਲੇ 3-4 ਮਹੀਨੇ ਤੁਸੀਂ ਇਹਨਾਂ ਚੀਜ਼ਾਂ ਦੇ ਖਰਾਬ ਕਰੋ ਪੈਸੇ ਆਪਦੇ। ਪਰਨੇ ਪਾ ਲਿਓ 2-3, ਜਿਵੇਂ ਆਹ ਪਰਨਾ ਹਨਾ, ਜਿਵੇਂ 2-3 ਪਰਨੇ ਤੇ ਬਾਕੀ ਪੱਗਾਂ। ਜ਼ਿਆਦਾਤਰ ਆਪਾਂ ਕੰਮ ਤੇ ਜਾਂਦੇ ਨੇ, ਪਰਨੇ ਵੱਧੇ ਜਾਂਦੇ ਨੇ। ਤੇ ਕੈਨੇਡਾ ਦੇ ਵਿੱਚ ਕੋਈ ਇਹ ਵੀ ਹੈ ਨਹੀਂ ਵੀ 24 ਘੰਟੇ ਤੁਸੀਂ ਪੱਗ ਬੰਨ ਕੇ ਰੱਖਣੀ ਜੇ ਤੁਸੀਂ ਫੰਕਸ਼ਨ ਕਿਤੇ ਕੰਮ ਤੇ ਜਾਣ। ਇੱਥੇ ਤੁਹਾਨੂੰ ਕੋਈ ਨਹੀਂ ਦੇਖਦਾ, ਇਹ ਵਹਿਮ ਹੀ ਹੁੰਦਾ ਨਾ। ਆਪਦੀ ਪਰਨਾ ਬੰਨੋ, ਪੱਗ ਬੰਨੋ, ਤੁਹਾਡੀ ਮਰਜ਼ੀ ਆ, ਤੇ ਤੁਹਾਡੇ ਖਿਆਲ ਚੰਗੇ ਹੋਣੇ ਚਾਹੀਦੇ ਨੇ। ਪਰਨੇ ਨਾਲ ਤਾਂ ਆਪਾਂ ਕਿਸੇ ਨੂੰ ਕਰ ਨਹੀਂ ਸਕਦੇ। ਚਲੋ ਲੀਵ ਇਟ। ਤੇ ਲਓ ਜੀ, ਕਾਸਮੈਟਿਕ ਤੇ ਆਉਂਦੇ ਆ, ਜਿਵੇਂ ਕੰਘਾ ਹੋ ਗਿਆ ਨਾ, ਜਿਵੇਂ ਆਪਦਾ ਬਾਡੀ ਲੋਸ਼ਨ ਹੋ ਗਿਆ, ਇਹ ਲੈ ਕੇ ਆਉਣਾ ਤੁਸੀਂ ਜਦੋਂ ਤੁਸੀਂ ਸ਼ਾਪਿੰਗ ਕਰਨ ਗਏ ਨਾ। 2 ਜਿੱਦਾਂ ਬਾਡੀ ਵਾਸ਼ ਹੋ ਗਏ, ਕੰਘਾ ਹੋ ਗਿਆ ਆਪਦਾ, ਜਿਵੇਂ ਤੇਲ ਹੋ ਗਿਆ। ਟ੍ਰਿਮ ਮਸ਼ੀਨ ਜ਼ਰੂਰ ਲੈ ਆਓ ਦਾੜੀ ਕੱਟਣ ਵਾਲੀ। ਇੰਡੀਆ ਦੇ ਵਿੱਚੋਂ ਇੱਥੋਂ ਥੋੜੀ ਜਿਹੀ 25 ਡਾਲਰ ਦੀ ਮਹਿੰਗੀ ਮਿਲਦੀ ਹੈ, ਇੰਡੀਆ ਤੋਂ 1000 ਰੁਪਏ ਦੀ ਮਿਲ ਜਾਂਦੀ ਹੈ। ਉਹ ਲੈ ਆਇਓ ਨਾ, ਉੱਥੇ ਹੀ ਵਧੀਆ ਰਹੋਗੇ। ਤੇ ਨਾਲ ਪਲੱਗ ਟਰਾਈ ਕਰਿਓ, ਪਲੱਗ ਜ਼ਰੂਰ ਰੱਖਿਓ ਨਾ, ਜਿਹੜਾ ਦੂਜਾ ਹੁੰਦਾ। ਬਾਕੀ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਹੁਣ, ਪਰ ਨਾਲ ਇੱਕ ਸ਼ੂਜ਼ ਆ ਲਿਆਇਓ, ਕਿਉਂਕਿ ਇੱਥੇ ਆ ਕੇ ਪਲੱਗ ਦਾ ਬੜਾ ਪੰਗਾ ਪੈਂਦਾ ਨਾ। ਇੱਕ ਗੱਲ ਹੋਰ, ਜਿਹੜਾ ਤੁਹਾਡੇ ਕੋਲੇ ਕਿੱਟ ਹੁੰਦੀ ਆ ਮੋਢੇ ਤੇ, ਉਹਦੇ 'ਚ ਚਾਰਜਰ ਪਾ ਲਿਆ, ਉਹਦਾ ਪਰਸ ਤੋਂ ਗੱਲ ਜ਼ਿਆਦਾ, ਪੈਸੇ ਇੱਕ ਥਾਂ ਨਾ ਪਾਇਓ ਆਪਦੇ। ਬਾਲੇ ਪੈਸੇ ਵੀ ਚੱਲ ਕਿੰਨੇ ਕੁ ਪੈਸੇ ਲੈ ਕੇ ਆਉਣੇ ਆ। ਪੈਸੇ ਡਿਪੈਂਡ ਕਰਦਾ ਨਾ, 1500-2000 ਤੁਸੀਂ ਫੀਸਾਂ ਸਾਰੀਆਂ ਭਰ ਕੇ ਆਏ ਹੋ, ਜਾਂ 1 ਸਾਲ ਦੀ ਭਰ ਕੇ ਆਏ ਤਾਂ 1000-2000 ਡਾਲਰ। ਮੈਂ ਤਾਂ 150 ਡਾਲਰ ਲੈ ਕੇ ਆਇਆ ਸੀ, ਪਰ ਤੁਹਾਡੀ ਮਰਜ਼ੀ, ਤੁਸੀਂ ਵੱਧ ਲੈ ਆਇਓ, ਕਿਉਂਕਿ ਇੱਥੇ ਆ ਕੇ ਬੈਂਕ ਵੀ ਤੁਹਾਨੂੰ ਦੇ ਦਿੰਦਾ 2000 ਡਾਲਰ। ਸੋ 1500 ਡਾਲਰ ਬਹੁਤ ਆ, ਉਹਨੂੰ 500 ਦੇ ਕੋਲ ਰੱਖ ਲਿਓ। 500 ਇਹਦਾ ਅੱਡ ਪਾ ਲਿਓ ਨਾ, ਜਿਵੇਂ ਆਪਾਂ ਕਿਤੇ ਮੇਲੇ 'ਚ ਵੀ ਜਾਂਦੇ ਹੁੰਦੇ ਆ, ਆਪਾਂ ਅੱਡ ਪਾਉਂਦੇ ਹੁੰਦੇ, ਮੰਮੀਆਂ ਸਿਖਾਉਂਦੀਆਂ ਆਪਾਂ ਨੂੰ। ਚਲੋ ਜੀ, ਆਪਾਂ ਟ੍ਰਿਮ ਮਸ਼ੀਨ ਤੇ ਖੜੇ ਸੀ, ਉਹਦੇ ਵਿੱਚ ਤੁਸੀਂ ਸਾਬਣ ਆਪਦੀ ਜਾਂ ਕੁਝ ਹੋਰ, ਇਹ ਇੱਕ ਚੀਜ਼ ਆਪਾਂ ਜੋ ਘਰੇ ਯੂਜ਼ ਕਰਦੇ ਹੋ ਪਾ ਲਿਓ ਹਨਾ। ਉਹ ਤੋਂ ਬਾਅਦ ਆਪਾਂ ਗੱਲ ਕਰਦੇ ਆਂ ਭਾਂਡਿਆਂ ਦੀ ਹਨਾ। ਭਾਂਡੇ ਜਿਵੇਂ ਕੁੱਕਰ ਹੋ ਗਿਆ, ਪਰਾਂਤ ਹੋ ਗਈ, ਆਪਦਾ ਚਕਲਾ ਬੇਲਣਾ, ਇੱਕ ਥਾਲ ਹੋ ਗਿਆ, ਇੱਕ ਕੌਲੀ ਹੋ ਗਈ। ਪਰ ਇਹ ਥਾਲ ਤੁਸੀਂ ਟਰਾਈ ਕਰ ਲਿਓ ਵੀ ਥਾਲ ਤੁਸੀਂ ਉਹ ਲਿਆਇਓ ਜਿਹੜਾ ਗੁਰੂ ਘਰ 'ਚ ਹੁੰਦਾ ਨਾ ਆਪਣਾ, ਕੌਲੀਆਂ ਵਾਲਾ, ਵੀ ਜਗ੍ਹਾ ਨੂੰ ਰੋਕੇ। ਇੱਕ ਗੱਲ, ਚੀਨੀ ਦੇ ਭਾਂਡੇ ਲੈ ਕੇ ਬੈਗ 'ਚ ਫੁੱਟ ਜਾਂਦੇ ਆ, ਸਟੀਲ ਦੀ ਲੈ ਕੇ ਆਇਓ ਨਾ। ਤੇ ਜਾਂ ਰਬੜ ਹੋਵੇ, ਵੀ ਇਹ ਨਾ ਹੋਵੇ ਵੀ ਫੁੱਟਣ ਵਾਲਾ ਕੰਮ ਹੋਵੇ। ਤੇ ਨਾਲ ਤੁਸੀਂ ਜਿੱਦਾਂ ਪਾਣੀ ਦਾ ਗਲਾਸ ਇੱਕ ਚੀਜ਼ ਲੈ ਕੇ ਆਉਣੀ ਹੈ ਨਾ। ਇਹ ਨਾ ਸੋਚੋ ਵੀ ਤੁਹਾਡੇ 2 ਬੱਚੇ ਇਕੱਠੇ ਪਿੰਡ 'ਚੋਂ ਇੱਕ ਥਾਂ ਰਹਿਣਗੇ, ਵੀ ਲੋੜ ਨਹੀਂ। ਕੱਲ ਨੂੰ ਬੱਚੇ ਨੇ ਮੂਵ ਹੋਣਾ ਹੁੰਦਾ ਕਿਤੇ, ਤੁਸੀਂ ਟਰਾਈ ਕਰਿਓ ਵੀ ਸਮਾਨ ਸਾਰਾ ਆਪਦਾ ਅੱਡ ਪਾਉ। ਕੱਲ ਨੂੰ ਮੂਵ ਹੋਣਾ ਹੁੰਦਾ, ਇੱਥੇ ਪੈਸੇ ਇਦਾਂ ਖਰਾਬ ਕਰੀ ਜਾਣ ਚਕਲੇ ਬੇਲਣਾ ਦੇ ਹਨਾ, ਕੋਈ ਫਾਇਦਾ ਨਹੀਂ ਹੈਗਾ। ਇੱਕ ਨੌਨ ਸਟਿੱਕੀ ਲੈ ਕੇ ਆਇਓ, ਇੱਕ ਚਾਹ ਧਰਨ ਵਾਲਾ, ਇੱਕ ਸਬਜ਼ੀ ਬਣਾਉਣ ਵਾਲਾ। ਇਹ ਆਪਾਂ ਨੂੰ ਘਰਾਂ 'ਚ ਘਰੇਲੂ ਸਮਾਨ ਪਤਾ ਹੀ ਹੁੰਦਾ ਨਾ ਕੀ ਲਿਜਾਉਣੇ। ਗੱਲ ਆਪਾਂ ਮੂਵ ਕਰਦੇ ਹਾਂ ਜੀ ਮੈਡੀਸਨ ਤੇ ਨਾ। ਮੈਡੀਸਨ ਹੁੰਦੀ ਹੈ ਜਿੱਦਾਂ ਆਪਾਂ, ਜੇ ਤਾਂ ਤੁਹਾਨੂੰ ਕੋਈ ਬਾਹਲੀ ਜ਼ਰੂਰੀ ਲੱਗੀ ਹੋਈ ਹੈ ਮੈਡੀਸਨ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਤੁਹਾਨੂੰ ਬਿਮਾਰੀ ਹੈ ਹਨਾ,
ਤਾਂ ਤੁਸੀਂ ਡਾਕਟਰ ਤੋਂ ਲਿਖਿਆ ਕੇ ਪ੍ਰਸਕ੍ਰਿਪਸ਼ਨ ਪ੍ਰੋਪਰ ਪਾਉਣੀ ਹੈ, ਨਾਲ ਬਿੱਲ ਵਗੈਰਾ ਨਾਲ। ਤੁਸੀਂ ਜਿੱਦਾਂ ਉਹ ਹੋ ਗਈ, ਤੇ ਦੇਸੀ ਦਵਾਈ ਅਵੋਇਡ ਕਰਿਓ। ਮੈਂ ਇਹੀ ਕਹੂੰਗਾ ਕਿ ਕਈ ਦੇਸੀ ਦਵਾਈ ਜਿਵੇਂ ਫੀਮ ਵਗੈਰਾ ਪੈਂਦੀ ਹੈ, ਸੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਉਹ ਲੈ ਕੇ ਆਓ, ਮੈਂ ਉਹਦੇ ਹੱਕ 'ਚ ਨਹੀਂ ਹੈਗਾ, ਕਿਉਂਕਿ ਕੈਨੇਡਾ 'ਚ ਵੈਸੇ ਤਾਂ ਹਰ ਇੱਕ ਚੀਜ਼ ਦਾ ਇਲਾਜ ਹੁੰਦਾ, ਪਰ ਜਦੋਂ ਬੱਚਾ ਨਵਾਂ ਆਉਂਦਾ ਉਹਨੂੰ ਮੁਸ਼ਕਲ ਆਉਂਦੀ ਆ। ਦੇਸੀ ਦਵਾਈ ਤੋਂ ਅਵੋਇਡ ਕਰਿਓ। ਨਾਲ ਤੁਸੀਂ ਇੱਕ ਗੋਲੀ ਜਿਵੇਂ ਸਿਰ ਦੁਖਦੇ ਦੀ ਵੈਸੇ ਮਿਲਦੀਆਂ ਨੇ ਸਾਰੀਆਂ, ਪਰ ਇੱਥੇ ਆ ਕੇ ਮੈਂ ਇਹ ਕਿਉਂ ਕਹਿ ਰਿਹਾ ਕਿਉਂਕਿ ਇੱਥੇ ਵਾਲੀ ਦਵਾਈਆਂ ਥੋੜੀਆਂ ਨਹੀਂ ਅਸਰਦਾਰ ਨਹੀਂ ਹੁੰਦੀਆਂ, ਘੱਟ ਹੁੰਦਾ ਇਹਨਾਂ 'ਚ ਕਰੰਟ। ਆਪਣੇ ਇੰਡੀਆ 'ਚ ਜਿਹੜੇ ਜ਼ਿਆਦਾ ਹੁੰਦੀਆਂ ਨੇ, ਇੱਥੇ ਵੱਧ ਤੋਂ ਵੱਧ 4 mg 5 mg ਹੁੰਦਾ, ਇੰਡੀਆ ਤੋਂ ਸਟਾਰਟ ਹੀ 100-150 ਹੁੰਦੀ ਆ। ਠੀਕ ਆ ਜੀ। ਸੋ ਨਾਲ ਜਿਵੇਂ ਉਲਟੀ ਦੀ ਹੋ ਗਈ, ਸਿਰ ਦੁਖਦੇ ਦੀ ਹੋ ਗਈ ਨਾ, ਗੋਡੇ ਜਿਵੇਂ ਦਰਦ ਦੀ, ਪੇਨ ਦੀ, ਚੀਸਾਂ ਚੂਸਾਂ, ਇਹੋ ਜਿਹਾ ਕੁਝ ਜਿਵੇਂ ਲਿਆਇਓ ਆਪਦੀਆਂ ਡਾਕਟਰ ਤੋਂ ਲਿਖਿਆ ਕੇ ਪ੍ਰੋਪਰ, ਨਾਲ ਬਿੱਲ ਲਿਖਿਆ ਕੇ ਪ੍ਰੋਪਰ ਉਹਨੂੰ ਕਾਲੇ ਲਿਫਾਫੇ 'ਚ ਬੰਨ ਕੇ ਬੈਗ 'ਚ ਪਾਇਓ। 23 ਕਿਲੋ ਵਾਲੇ 'ਚ ਨਾ, 23 ਕਿਲੋ ਵਾਲੀ ਚਰਚਾ ਹੋ ਰਹੀ ਹੈ। ਠੀਕ ਹੈ ਜੀ। ਮੈਡੀਸਨ ਤੇ ਉਹ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ, ਹਨਾ ਗੱਲ ਕਹਿ ਸਕਦੇ ਆ ਵੀ ਤੁਸੀਂ ਜੇ ਆਪਦਾ ਸਮਾਨ ਜਿਵੇਂ ਪੰਜੀਰੀ ਲੈ ਕੇ ਆਉਣੀ ਆ, ਖੋਆ ਲੈ ਕੇ ਆਉਣਾ, ਹਨਾ ਉਹ ਤੁਸੀਂ ਆਪਦੀ ਚੋਇਸ ਨਾਲ ਲਿਆ ਸਕਦੇ ਹੋ ਜੇ ਤੁਹਾਨੂੰ ਚੰਗਾ ਲੱਗਦਾ ਖਾਣਾ ਪੀਣਾ। ਤੇ ਕਿਉਂਕਿ ਵੈਸੇ ਤਾਂ ਮੰਮੀਆਂ ਬੰਨ ਹੀ ਦਿੰਦੀਆਂ ਨੇ ਬਿਸਕੁਟ ਵਗੈਰਾ, ਹਨਾ, ਤੇ ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਲੈ ਆਉਣਾ ਜਾਂ ਲੈ ਕੇ ਨਹੀਂ ਆਉਣਾ, ਕਿਉਂਕਿ ਤੁਹਾਡੇ ਕੋਲ ਸਮਾਨ ਬਚ ਜਾਊਗਾ। ਦਾਲਾਂ, ਰਾਜਮਾਂਹ ਹੋ ਗਏ, ਚਾਹਾਂ ਹੋ ਗਈਆਂ, ਖੰਡਾਂ ਹੋ ਗਈਆਂ, ਉਹਦੀ ਕੋਈ ਲੋੜ ਨਹੀਂ ਹੈਗੀ। ਠੀਕ ਆ। ਕਿਉਂਕਿ ਦਾਲ ਵੇਟ ਵੱਧ ਰੋਕਦੀ ਹੈ, ਇੱਥੋਂ ਮਿਲ ਜਾਂਦੀ ਹੈ, ਕੋਈ ਇੰਨੀ ਮਹਿੰਗੀ ਨਹੀਂ ਮਿਲਦੀ। $2-2.5 ਦਾ ਵੱਡਾ ਲਿਫਾਫਾ ਜਾ ਜਾਂਦਾ, ਉਹ ਮੁੱਕਦੀਆਂ ਨਹੀਂ ਹੈਗੀਆਂ। ਮੈਂ ਦਾਲਾਂ ਲੈ ਕੇ ਆਇਆ ਸੀ, ਸੋ ਉਹਦਾ ਕੋਈ ਫਾਇਦਾ ਨਹੀਂ ਹੈਗਾ। ਚਾਹ, ਕਈ ਵੀਰ ਮੇਰੇ ਚਾਹ ਬੰਨ ਲਿਆਉਂਦੇ ਆ, ਚਾਹ ਸਾਰਾ ਕੁਝ ਇੱਥੇ ਮਿਲਦਾ। ਉਹ ਚੀਜ਼ਾਂ ਚਲੋ ਐ ਵੀ ਬੱਚੇ ਨੂੰ ਨਵੇਂ ਆਉਂਦੇ ਨੂੰ ਗਰੋਸਰੀ ਕਰਨੀ ਔਖੀ ਹੁੰਦੀ ਹੈ, ਮੈਂ ਤਾਂ ਕਹਿ ਰਿਹਾ ਸੀ ਵੀ ਜਿਹੜਾ ਦੂਜਾ ਸਮਾਨ ਉਹ ਆਪਾਂ ਇੰਡੀਆ ਤੋਂ ਲਿਆਈਏ। ਜਿਵੇਂ ਦਾਲ ਹੋ ਗਈ, ਇਹ ਚੀਜ਼ਾਂ ਤੁਸੀਂ ਇੱਥੇ ਆ ਕੇ ਲੈ ਲਿਓ, ਉੱਥੋਂ ਨਾ ਬੰਨ ਕੇ ਲਿਆਇਓ। ਇਹ ਜਗ੍ਹਾ ਰੋਕਦੀਆਂ ਨੇ, ਇਹਦੀ ਥਾਂ ਤੇ ਕੋਈ ਹੋਰ ਚੀਜ਼ ਪਾ ਲਓ ਆਪਦੇ, ਹਨਾ, ਆਪਦਾ ਕੋਈ ਹੋਰ ਲੋਸ਼ਨ ਪਾ ਲਓ, ਕੁਝ ਹੋਰ ਪਾ ਲਓ। ਇਹ ਲੋਸ਼ਨ ਜਿਹੜੇ ਹੈਗੇ ਨੇ, ਇਹ ਇੱਥੇ ਬੜੇ $12-13 ਦੇ ਨਾ ਵੀ ਉਦੋਂ ਹੀ ਬਹੁਤ ਮਹਿੰਗੇ ਮਿਲਦੇ। ਇਹ ਚੀਜ਼ਾਂ ਤੁਸੀਂ ਇਹ ਆਪਦੇ ਪੈਸੇ। ਸੋ ਲਓ ਜੀ, ਇਹ ਸੀਗੀ ਜੀ ਅੱਜ ਦੀ ਲਿਸਟ, ਜਿਹੜੀ ਕਿ ਮੈਂ ਆਪਦੇ ਬੈਗ 'ਚ ਜਦੋਂ ਝਾਕਦਾ ਮੈਨੂੰ ਇਹ ਪ੍ਰਤੀਤ ਹੁੰਦਾ ਸੀ ਵੀ ਹਾਂ ਜੇ ਬਹੁਤ ਸਮਾਨ ਮੈਂ ਗਲਤ ਲੈ ਆਇਆ ਸੀ, ਜਿਹੜੀ ਕਿ ਲੋੜ ਹੀ ਨਹੀਂ ਸੀ, ਹਜੇ ਤੱਕ ਨਹੀਂ ਯੂਜ਼ ਹੋਈ ਹੈ ਨਾ। ਤੇ ਆਪਣੀਆਂ ਟਾਈਆਂ ਵਗੈਰਾ ਵੀ ਨਾਲ ਹੀ ਲੈ ਆਓ। ਕੋਈ ਇੱਕ ਸੱਚ ਹੋਰ ਮੈਂ ਇੱਥੇ ਕਵਰ ਲਾਸਟ 'ਚ ਕਹਿਣਾ ਚਾਹੁੰਦਾ, ਜੇ ਤੁਹਾਡੇ ਕੋਲੇ ਪੈਂਟ ਕੋਟ ਆ ਨਾ, ਤੁਸੀਂ ਵਧੀਆ, ਤੁਸੀਂ ਜਾਂ ਤੁਹਾਡੇ ਕੋਲੇ ਕੋਈ ਉੱਤੋਂ ਦਾ ਬਲੇਜ਼ਰ ਪਾਉਣ ਨੂੰ, ਤੁਸੀਂ ਨਾਲ ਲੈ ਆਓ। ਇੱਥੇ ਵੈਸੇ ਤਾਂ ਸ਼ੁਰੂਆਤ 'ਚ ਆਪਣੇ ਇੰਨੀ ਫੈਮਿਲੀ ਬਿਲਡਅਪ ਨਹੀਂ ਹੁੰਦੀ ਵੀ ਆਪਾਂ ਪਾਰਟੀਆਂ 'ਚ ਜਾਈਏ, ਹਨਾ, ਜਾਂ ਕੁਝ ਹੋਰ ਕਰੀਏ, ਪਰ ਫਿਰ ਵੀ ਕਈਆਂ ਦੀ ਫੈਮਿਲੀ ਹੁੰਦੀ ਹੈ ਇੱਥੇ ਪੁਰਾਣੀ ਨਾ, ਪਾਰਟੀ ਪੂਟੀ ਹੁੰਦੀ ਨੇ। ਸੋ ਟਰਾਈ ਕਰਿਓ, ਉੱਥੋਂ ਲਿਆਓ। ਇੱਥੇ ਤਾਂ ਬਾਈ ਬਹੁਤ ਮਹਿੰਗਾ ਮਿਲਦਾ ਹਨਾ, ਤੇ ਬਸ ਆਹੀ ਟਰਾਈ ਕਰਿਓ ਬਾਈ। ਜੇ ਕੋਈ ਚੀਜ਼ ਛੁੱਟ ਗਈ ਹੋਵੇ ਮਾਫੀ ਚਾਹੁੰਦਾ, ਬਸ ਇੰਨਾ ਕੀ ਕਵਰ ਕਰਨਾ ਚਾਹੁੰਦਾ ਸੀ। ਬੱਚੇ ਬਹੁਤ ਪੁੱਛਦੇ ਹੋਏ ਕੀ ਕੁਝ ਲੈ ਕੇ ਆਈਏ, ਸਰਦੀ ਹੋਵੇ ਗਰਮੀ ਹੋਵੇ ਸਮਾਨ ਸੇਮ ਹੀ ਆ, ਹਨਾ। ਸਰਦੀਆਂ ਥੋੜੀਆਂ ਸ਼ਰਟਾਂ ਮੋਟੀਆਂ ਲਿਆਇਓ, ਬਸ ਗਰਮੀ ਥੋੜੀਆਂ ਪਤਲੀਆਂ ਲਿਆਓ, ਇੰਨਾ ਕੀ ਫਰਕ ਹੈ। ਬਾਕੀ ਬੇਸਮੈਂਟ 'ਚ ਰਜਾਈ ਚੱਲਦੀ ਆ ਸਾਰੀ ਉਮਰ, 12 ਮਹੀਨੇ 30 ਦਿਨ, ਠੀਕ ਆ, ਉਹਦਾ ਕੋਈ ਫਰਕ ਨਹੀਂ ਹੈਗਾ। ਤੇ ਆਪਦੇ ਬੂਟ ਵਗੈਰਾ ਜਿਹੜੇ ਦੂਜੇ ਤੁਸੀਂ ਇੱਥੇ ਕੁੜੀਆਂ ਦੇ ਜਿਹੜੇ ਭਾਈ ਜਿਹੜੇ ਸੈਂਡਲ ਸੁੰਡਲ ਪਾਉਂਦੀਆਂ, ਉਹਨਾਂ ਦਾ ਹਿਸਾਬ ਕਿਤਾਬ ਜਿਵੇਂ ਹੁੰਦਾ ਨਾ ਵੀ ਕਹਿੰਦੀ ਹੈ ਵੀ ਆ ਸੈਂਡਲ ਸੁੰਡਲ ਲਿਆਓ, ਨਾਲ ਇੱਕ ਅੱਧੀ ਜੁੱਤੀ ਹੁੰਦੀ, ਜੁੱਤੀ ਵੀ ਲਿਆਇਓ, ਕੁੜਤਾ ਪਜਾਮਾ ਵੀ ਲਿਆਉਣ ਮੁੰਡੇ, ਹਨਾ, ਪੈਂਦਾ ਇੱਥੇ। ਤੇ ਕੁੜੀਆਂ ਦੀ ਮੈਂ ਕਹਿੰਦਾ ਸੂਟ ਆਪਾਂ ਕਹਿ ਸਕਦੇ ਵੀ ਸੂਟ ਇੰਨੇ ਨਹੀਂ ਪੈਂਦੇ ਵੀ ਰੋਜ਼ ਹੀ ਸੂਟ, ਹਨਾ, 3-4 ਜਾਂ 4 ਸੂਟ ਬਹੁਤ ਨੇ, ਗੁਰੂ ਘਰ ਜਾਣ ਲੱਗੇ ਪਾਉਨੇ ਆਪਾਂ। ਸੋ ਇਹੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਤੇ ਕਿਸੇ ਹੋਰ ਇਨਫੋਰਮੇਸ਼ਨ ਦੇ ਨਾਲ। ਜਿਨ੍ਹਾਂ ਨੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮਰਜ਼ੀ ਹੈ, ਮੈਂ ਤਾਂ ਕਹਿੰਦਾ ਨਹੀਂ। ਠੀਕ ਆ, ਓਕੇ ਜੀ, ਮਿਲਦੇ ਆ ਫਿਰ ਆਪਾਂ।